ਆਪਣੀਆਂ ਮੰਗਾਂ ਨੂੰ ਲੈ ਕੇ ਬਠਿੰਡਾ ਦੇ ਸਿਵਲ ਹਸਪਤਾਲ ਤੇ ਹਸਪਤਾਲ ਤੋਂ ਬਾਹਰ NHM ਕਰਮਚਾਰੀਆਂ ਤੇ ਸਟਾਫ ਨਰਸਾਂ ਵੱਲੋਂ ਦਿੱਤਾ ਗਿਆ ਰੋਸ ਧਰਨਾ ਤੇ ਕੀਤਾ ਗਿਆ ਰੋਸ ਮਾਰਚ। ਦੱਸ ਦਈਏ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਇਹਨਾਂ ਵੱਲੋਂ ਲੰਬੇ ਟਾਈਮ ਤੋਂ ਸੰਘਰਸ਼ ਕੀਤੇ ਜਾ ਰਹੇ ਆ, ਲਗਾਤਾਰ ਸਰਕਾਰ ਵੱਲੋਂ ਮੀਟਿੰਗਾਂ ਤੇ ਮੀਟਿੰਗਾਂ ਦਿੱਤੀਆਂ ਜਾ ਰਹੀਆਂ, ਲੇਕਿਨ ਇਹਨਾਂ ਦਾ ਕਹਿਣਾ ਕਿ ਸਰਕਾਰ ਵੱਲੋਂ ਕਿਸੇ ਵੀ ਤਰ੍ਹਾਂ ਦੀ ਸਾਡੀ ਬਾਂਹ ਨਹੀਂ ਫੜੀ ਜਾ ਰਹੀ, ਜਿਸ ਨੂੰ ਲੈ ਕੇ ਇਹਨਾਂ ਵੱਲੋਂ ਲਗਾਤਾਰ ਸੰਘਰਸ਼ ਕੀਤੇ ਜਾ ਰਹੇ ਹਨ ਅਤੇ ਅੱਜ ਇਹਨਾਂ ਵੱਲੋਂ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਇਹਨਾਂ ਵੱਲੋਂ ਧਰਨੇ ਦਿੱਤੇ ਗਏ ਅਤੇ ਉਸ ਤੋਂ ਬਾਅਦ ਸਿਵਲ ਹਸਪਤਾਲ ਦੇ ਅੰਦਰ ਅਤੇ ਸਿਵਲ ਹਸਪਤਾਲ ਦੇ ਬਾਹਰ ਬਠਿੰਡਾ ਦੇ ਰਿੰਦਰਾ ਕਾਲਜ ਤੱਕ ਇਹਨਾਂ ਵੱਲੋਂ ਇੱਕ ਰੋਸ ਮਾਰਚ ਕੀਤਾ ਗਿਆ। ਵੱਡੀ ਗਿਣਤੀ ਵਿੱਚ NHM ਅਤੇ ਸਟਾਫ ਨਰਸਾਂ ਵੱਲੋਂ ਇੱਕ ਰੋਸ ਮਾਰਚ ਕਰਕੇ ਪੰਜਾਬ ਸਰਕਾਰ ਖਿਲਾਫ਼ ਕਾਲੀਆਂ ਝੰਡੀਆਂ ਦਿਖਾਈਆਂ ਗਈਆਂ ਅਤੇ ਰੋਸ ਪ੍ਰਦਰਸ਼ਨ ਕੀਤਾ ਗਿਆ। ਤੁਸੀਂ ਦੇਖ ਰਹੇ ਹੋ ਤਸਵੀਰਾਂ ਬਠਿੰਡਾ ਦੇ ਸਿਵਲ ਹਸਪਤਾਲ ਦੇ ਬਾਹਰ ਦੀਆਂ, ਜਿੱਥੇ ਇਹਨਾਂ ਵੱਲੋਂ ਇੱਕ ਰੋਸ ਮਾਰਚ ਕੀਤਾ ਜਾ ਰਿਹਾ। ਰੋਸ ਮਾਰਚ ਕਰਨ ਤੋਂ ਬਾਅਦ ਇਹਨਾਂ ਵੱਲੋਂ ਸੜਕਾਂ 'ਤੇ ਆ ਕੇ ਪੰਜਾਬ ਸਰਕਾਰ ਖਿਲਾਫ਼ ਰੋਸ ਮਾਰਚ ਕੀਤਾ। ਮੈਂ NHM ਯੂਨੀਅਨ ਤੋਂ ਹੀ ਬਿਲੋਂਗ ਕਰਦੀ ਹਾਂ। NHM ਦੀ ਮੈਂ ਵਰਕਰ ਹੈਗੀ। ਮੇਰਾ ਨਾਮ ਬਲਵਿੰਦਰ ਕੌਰ ਹੈ। ਪਿਛਲੇ 8-9 ਸਾਲਾਂ ਤੋਂ ਮੈਂ ਕੱਚੇ ਮੁਲਾਜ਼ਮ ਦੇ ਤੌਰ 'ਤੇ ਕੰਮ ਕਰ ਰਹੀ ਹਾਂ। ਜਿਵੇਂ ਕਿ ਤੁਸੀਂ ਦੇਖਿਆ ਹੀ ਆ ਸਰ, ਜੋ ਵੀ ਹੁਣ ਹੋ ਰਿਹਾ, ਜਿਵੇਂ ਸਾਨੂੰ ਸੜਕਾਂ 'ਤੇ ਉਤਰਨ ਲਈ ਮਜਬੂਰ ਕੀਤਾ, ਇਹਦੇ ਵਿੱਚ ਵੀ ਪੰਜਾਬ ਸਰਕਾਰ ਦੀ ਗਲਤੀ ਹੈ। ਜੋ ਸਾਡੇ ਕਰਕੇ ਹੈਲਥ ਸਰਵਿਸਿਜ਼ ਇਨਫਲੂਐਂਸ ਹੋ ਰਹੀਆਂ, ਆਮ ਪੀਪਲ ਜਨਰਲ ਪਬਲਿਕ ਸਫ਼ਰ ਕਰ ਰਹੀ ਹੈ, ਇਹਦੇ ਵਿੱਚ ਵੀ ਸਿਰਫ ਸਰਕਾਰ ਦੀ ਗਲਤੀ ਹੈ। ਸਾਨੂੰ ਅੱਜ ਪੂਰਾ ਇੱਕ ਮੰਥ ਹੋ ਗਿਆ ਸੰਘਰਸ਼ ਸ਼ੁਰੂ ਕੀਤੇ ਨੂੰ। ਇੱਕ ਮਹੀਨੇ ਤੋਂ ਅਸੀਂ ਧਰਨੇ 'ਤੇ ਬੈਠੇ ਹਾਂ, ਪੈਨ ਡਾਊਨ ਸਟ੍ਰਾਈਕ ਸ਼ੁਰੂ ਕੀਤੀ ਹੋਈ ਹੈ। ਸਰਕਾਰ ਨੂੰ ਵਾਰ ਵਾਰ ਅਸੀਂ ਰਿਮਾਈਂਡਰ ਦੇ ਰਹੇ ਹਾਂ ਵੀ ਸਾਡੇ ਮਸਲੇ ਹੱਲ ਕੀਤੇ ਜਾਣ, ਬਟ ਸਰਕਾਰ ਵੱਲੋਂ ਸਿਰਫ ਅਤੇ ਸਿਰਫ ਸਾਨੂੰ ਹਾਲੇ ਤੱਕ ਲੋਲੀਪੋਪ ਲਾ ਰਹੇ, ਹੋਕੀਆਂ ਗੱਲਾਂ, ਹੋਕੀਆਂ ਧਮਕੀਆਂ ਮਿਲ ਰਹੀਆਂ ਗੀਆਂ। ਕੱਲ੍ਹ ਈਵਨਿੰਗ 'ਚ ਸਾਡੀ ਮੀਟਿੰਗ ਹੋਈ ਸੀ, ਰਿਸਪੈਕਟਡ ਹੈਲਥ ਮਿਨਿਸਟਰ OP ਸੋਨੀ ਜੀ ਨਾਲ ਮੀਟਿੰਗ ਸੀਗੀ, ਸਾਡੇ ਸਟੇਟ ਕਮੇਟੀ ਦੇ ਮੈਂਬਰ ਉੱਥੇ ਪਹੁੰਚੇ ਸੀ, ਉਹਨਾਂ ਦੇ ਪੱਲੇ ਵੀ ਹੈਲਥ ਮਿਨਿਸਟਰ ਜੀ ਨੇ ਕੁਛ ਵੀ ਨਹੀਂ ਪਾਇਆ ਹਾਲੇ ਤੱਕ। ਜੋ ਵੀ ਸਾਡੇ ਹੈਲਥ ਡਿਪਾਰਟਮੈਂਟ ਦੇ ਮੁਲਾਜ਼ਮ ਹੈ, ਭਾਵੇਂ ਉਹ ਕੱਚੇ ਆ ਭਾਵੇਂ ਪੱਕੇ ਆ, ਅੱਜ ਅਸੀਂ ਗੈਟ ਟੂਗੈਦਰ ਹੋ ਕੇ ਸੜਕ 'ਤੇ ਆਏ ਹਾਂ। ਸਾਡੇ ਨਾਲ ਇਹ ਸਾਰੇ, ਜ਼ਰੂਰੀ ਨਹੀਂ ਵੀ ਕੱਚੇ ਮੁਲਾਜ਼ਮ ਹੀ ਰੈਲੀ ਕਰ ਰਹੇ, ਪੱਕੇ ਮੁਲਾਜ਼ਮ ਵੀ ਆ, ਉਹਨਾਂ ਦੀਆਂ ਅਲੱਗ ਤੋਂ ਡਿਮਾਂਡ ਹੈ। ਸਾਡੇ ਡਿਪਾਰਟਮੈਂਟ ਦੇ ਜੋ ਗਰਾਊਂਡ ਲੈਵਲ ਦੇ ਆਸ਼ਾ ਵਰਕਰ ਨੇ, ਭਾਵੇਂ ਉਹ ਕਲੈਰੀਕਲ ਸਟਾਫ ਆ, ਭਾਵੇਂ ਸਟਾਫ ਨਰਸਿਜ਼ ਆ, ਭਾਵੇਂ ਇਹਨਾਂ ਹੈ, ਇੱਕ ਇੱਕ ਇੰਪਲਾਈ ਸਟ੍ਰਾਈਕ 'ਤੇ ਆ, ਬਟ ਕਿਸੇ ਵੀ ਇੰਪਲਾਈ ਦੇ ਪੱਲੇ ਸਰਕਾਰ ਨੇ ਕੁਛ ਵੀ ਨਹੀਂ ਪਾਇਆ ਫੋਕੀ ਮੀਟਿੰਗ ਤੋਂ ਬਿਨਾਂ। ਅਸੀਂ ਸਰਕਾਰ ਨੂੰ ਇਹ ਚੇਤਾਵਨੀ ਦੇਣਾ ਚਾਹੁੰਦੇ ਹਾਂ ਵੀ ਉਹ ਆਪਣੀਆਂ ਫੋਕੀਆਂ ਧਮਕੀਆਂ ਫੋਕੀਆਂ ਮੀਟਿੰਗਾਂ ਦੇਣੀਆਂ ਸਾਨੂੰ ਬੰਦ ਕਰੇ। ਜੇ ਸਰਕਾਰ ਸਾਨੂੰ ਮੀਟਿੰਗ ਦਿੰਦੀ ਹੈ, ਜਿਵੇਂ ਸਾਡੀ SVP ਅੰਮ੍ਰਿਤਸਰ OP ਸੋਨੀ ਦੇ ਘਰ ਰੈਲੀ, OP ਸੋਨੀ ਦੇ ਘਰ ਦੇ ਸਾਹਮਣੇ ਰੈਲੀ ਹੋਈ ਸੀ, ਰੈਲੀ ਦੇ ਵਿੱਚੋਂ ਵੀ ਸਾਨੂੰ ਸਾਰਾ ਪੰਜਾਬ ਇਕੱਠਾ ਹੋਇਆ ਸੀ, ਇਹ ਕਹਿ ਕੇ ਉਠਾ ਦਿੱਤਾ ਗਿਆ ਵੀ ਤੁਹਾਡਾ ਹੱਲ ਪਹਿਲ ਦੇ ਆਧਾਰ 'ਤੇ ਕਰਾਂਗੇ, ਬਟ ਸਾਨੂੰ ਸਿਰਫ ਸੁਣਨ 'ਚ ਹੀ ਮਿਲਿਆ ਗਿਆ ਵੀ ਅਸੀਂ ਪਹਿਲ ਦੇ ਆਧਾਰ 'ਤੇ ਕਰ ਰਹੇ ਹਾਂ, ਬਟ ਅਪਲਾਈ ਹਜੇ ਕੁਛ ਨਹੀਂ ਹੋਇਆ। ਅਸੀਂ ਸਰਕਾਰ ਨੂੰ ਇਹ ਚੇਤਾਵਨੀ ਦੇਣਾ ਚਾਹੁੰਦੇ ਹਾਂ ਵੀ 2022 ਦੀਆਂ ਇਲੈਕਸ਼ਨ ਕੋਈ ਬਹੁਤੀਆਂ ਦੂਰ ਨਹੀਂ, 2022 ਜਨਵਰੀ ਦੇ ਚੜ੍ਹਨ ਦੇ ਵਿੱਚ ਵੀ ਸਿਰਫ 15 ਦਿਨ ਹੀ ਰਹਿ ਗਏ ਆ। ਸਾਡੀਆਂ ਇਹ ਮੰਗਾਂ ਨਾ ਮੰਨਣ ਦਾ ਖਮਿਆਜ਼ਾ ਉਹਨਾਂ ਨੂੰ ਵੋਟਾਂ ਦੇ ਵਿੱਚ ਜ਼ਰੂਰ ਭੁਗਤਣਾ ਪਊਗਾ। ਗਰਾਊਂਡ ਲੈਵਲ ਤੋਂ ਪਿੰਡ ਦਾ ਇੱਕ ਇੱਕ ਬੰਦਾ ਅਸੀਂ ਮੋਟੀਵੇਟ ਕਰਾਂਗੇ, ਅਸੀਂ ਆਪਦੀ ਸਰਕਾਰ ਬਣਾਵਾਂਗੇ। ਸਰਕਾਰ ਦੇ ਆਉਣ ਵਾਲੀਆਂ ਇਲੈਕਸ਼ਨ ਦੇ ਵਿੱਚ ਸਰਕਾਰ ਨੂੰ ਇਸ ਦਾ ਖਮਿਆਜ਼ਾ ਜ਼ਰੂਰ ਭੁਗਤਣਾ ਪਊਗਾ। ਸਿਵਲ ਹਸਪੀਟਲ ਦੇ ਅੰਡਰ ਹੀ ਐਜੀਟੇਸ਼ਨ ਕਰ ਰਹੇ ਹਾਂ, ਕੱਲ੍ਹ ਨੂੰ ਅਸੀਂ ਸੜਕਾਂ 'ਤੇ ਆਵਾਂਗੇ ਡੇਲੀ। ਅਸੀਂ ਨਹੀਂ ਚਾਹੁੰਦੇ ਸਾਡੇ ਸਟਰਗਲ ਕਰਕੇ ਆਮ ਪਬਲਿਕ ਹੈਰਾਨ ਹੋਵੇ। ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਘਰ ਘਰ ਜਾ ਕੇ ਪੈਰੀਫਰੀ ਲੈਵਲ 'ਤੇ ਅਸੀਂ ਸਰਵਿਸ ਦਿੰਦੇ ਹਾਂ, ਘਰ ਘਰ ਜਾ ਕੇ ਹਰੇਕ ਬੰਦੇ ਨੂੰ ਆਪਣਾ ਵੋਟ ਪਾਉਣ ਦਾ ਅਧਿਕਾਰ ਆ। ਅਸੀਂ ਇੱਕ ਇੱਕ ਬੰਦੇ ਨੂੰ ਮੋਟੀਵੇਟ ਕਰਾਂਗੇ ਅਤੇ ਇਹਨਾਂ ਦੀਆਂ ਜਿਹੜੀਆਂ ਫੋਕੀਆਂ ਗੱਲਾਂ ਗੀਆਂ ਉਹਦੇ ਬਾਰੇ ਜਾਣੂ ਕਰਵਾਵਾਂਗੇ। ਜਿਹੜੇ ਇਹਨਾਂ ਦੇ ਝੂਠੇ ਵਾਅਦੇ ਆ, ਉਹ ਨਿਰਾ ਝੂਠ ਦੀ ਪੰਡ ਆ, ਝੂਠੇ ਵਾਅਦਿਆਂ ਤੋਂ ਬਿਨਾਂ ਇਹਨਾਂ ਸਰਕਾਰਾਂ ਕੋਲ ਕੁਛ ਵੀ ਨਹੀਂ। ਹੁਣ ਕਿਸਾਨੀ ਸੰਘਰਸ਼ ਨੇ ਪਬਲਿਕ ਨੂੰ ਇੰਨਾ ਕੁ ਤਾਂ ਅਵੇਅਰ ਕਰ ਦਿੱਤਾ ਗਿਆ ਵੀ ਉਹ ਸਰਕਾਰ ਦੀਆਂ ਫੋਕੀਆਂ ਗੱਲਾਂ ਵਿੱਚ ਨਹੀਂ ਆਉਣ ਵਾਲੀ। ਪਿੰਡ ਲੈਵਲ ਤੋਂ ਲੈ ਕੇ ਅਸੀਂ ਵੀ ਪਿੰਡਾਂ ਤੋਂ ਹੀ ਬਿਲੋਂਗ ਕਰਦੇ ਹਾਂ,
ਅਸੀਂ ਹਰੇਕ ਪਿੰਡ ਦੇ ਇੱਕ ਇੱਕ ਬੰਦੇ ਨੂੰ ਮੋਟੀਵੇਟ ਸਰ ਮੇਰੇ ਨਾਲ ਜਗਮੀਤ ਸਿੰਘ ਗੁੱਟਰ ਹੈ ਔਰ ਬਤੌਰ ਮੈਂ ਹੁਣ ਤੱਕ ਡਾਕਟਰ ਦੇ ਸੇਵਾ ਨਿਭਾ ਰਿਹਾ ਪਿਛਲੇ 13 ਸਾਲਾਂ ਤੋਂ ਅਤੇ ਅੱਜ ਦੇ ਪ੍ਰਦਰਸ਼ਨ ਦਾ ਕਾਰਨ ਇੱਕੋ ਹੀ ਹੈ ਜੀ ਅਸੀਂ ਇੱਕ ਮਹੀਨਾ ਹੋ ਗਿਆ ਸਾਨੂੰ ਬੈਠਿਆਂ ਨੂੰ ਮੰਗਾਂ ਅਸੀਂ ਸਾਡੀਆਂ ਇਹੀ ਹੈ ਕਿ ਰੈਗੂਲਰ ਕਰੋ ਕੋਈ ਬੰਦਾ 10,000 ਤੇ ਕੰਮ ਕਰ ਰਿਹਾ ਵੀ 15,000 ਤੇ ਕੰਮ ਕਰ ਰਿਹਾ ਪਿਛਲੇ 15 ਸਾਲਾਂ ਤੋਂ ਲੇਕਿਨ ਹਮੇਸ਼ਾ ਕੀ ਹੈ ਸਰਕਾਰਾਂ ਨੇ ਲਾਰੇ ਹੀ ਲਾਏ ਹੈ ਅਤੇ ਇਹ ਸਰਕਾਰ ਤੋਂ ਸਾਨੂੰ ਬਹੁਤ ਉਮੀਦ ਸੀ ਹਾਲੇ ਵੀ ਹੈਗੀ ਹੈ ਕਿਉਂਕਿ ਇੱਕ ਦੋ ਕੈਬਨਿਟ ਮੀਟਿੰਗਾਂ ਪੈਂਡਿੰਗ ਪਈਆਂ ਲੇਕਿਨ ਜੇ ਪਿਛਲੇ ਵੀ ਜਿਹੜੀਆਂ ਮੀਟਿੰਗਾਂ ਦਿੱਤੀਆਂ ਉਹ 'ਚ ਕੋਈ ਹੱਲ ਨਹੀਂ ਕੱਢਿਆ ਤਾਂ ਸਾਡਾ ਪ੍ਰਦਰਸ਼ਨ ਅੱਜ ਵੀ ਉੱਥੇ ਹੈ ਸਾਡੀ ਇੱਕੋ ਹੀ ਮੰਗ ਹੈ ਕਿ ਸਾਨੂੰ ਰੈਗੂਲਰ ਕੀਤਾ ਜਾਵੇ ਅਤੇ ਸਾਨੂੰ ਜਿਹੜਾ ਬਣਦਾ ਹੱਕ ਹੈ ਜਿਹੜਾ ਕਰੋਨਾ ਯੋਧਿਆਂ ਨੂੰ ਸਾਨੂੰ ਦਵਾਇਆ ਜਾਵੇ ਮੇਰਾ ਨਾਮ ਸਵਰਨਜੀਤ ਕੌਰ ਹੈ ਮੈਂ ਨਰਸਿੰਗ ਐਸੋਸੀਏਸ਼ਨ ਬਠਿੰਡਾ ਦੀ ਪ੍ਰੈਜੀਡੈਂਟ ਹਾਂ ਸਾਡਾ ਇਹ ਧਰਨਾ ਕਾਫੀ ਦਿਨਾਂ ਤੋਂ ਚੱਲ ਰਿਹਾ ਇਹ ਸਰਕਾਰ ਦੇ ਖਿਲਾਫ ਆ ਅੱਜ ਅਸੀਂ ਸਰਕਾਰ ਦੇ ਖਿਲਾਫ ਰੋਸ ਮੁਜ਼ਾਹਰਾ ਕਰ ਰਹੇ ਹਾਂ ਕਾਲੀਆਂ ਝੰਡੀਆਂ ਲੈ ਕੇ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਕਿਉਂਕਿ ਕੱਲ੍ਹ ਸਾਡੀ ਹੈਲਥ ਮਿਨਿਸਟਰ ਓਪੀ ਸੋਨੀ ਜੀ ਨਾਲ ਮੁਲਾਕਾਤ ਹੋਈ ਮੀਟਿੰਗ ਦਾ ਸਮਾਂ ਮਿਲਿਆ ਸੀ ਸਾਨੂੰ ਉੱਥੇ ਮਸਲੇ ਸਾਡੇ ਜਿਹੜੇ ਸੀਗੇ ਪਹਿਲਾਂ ਵੀ ਅਸੀਂ ਰੱਖੇ ਹੋਏ ਸੀ ਪਰ ਉਹਨਾਂ ਨੇ ਕੋਈ ਵੀ ਮਸਲਿਆਂ 'ਤੇ ਹੱਲ ਪ੍ਰਗਟਾਵਾ ਨਹੀਂ ਕੀਤਾ ਕਿ ਤੁਹਾਡਾ ਕੋਈ ਮਸਲਿਆਂ 'ਤੇ ਹੱਲ ਹੋਊਗਾ ਅਤੇ ਸਾਨੂੰ ਮਤਲਬ ਝੂਠੇ ਆਸ਼ਵਾਸਨ ਪਹਿਲਾਂ ਦਿੱਤੇ ਗਏ ਕਿ ਤੁਹਾਡੀਆਂ ਜਿਹੜੀਆਂ ਮੰਗਾਂ ਨੇ ਜਾਇਜ਼ ਨੇ ਅਸੀਂ ਇਹਨਾਂ ਨੂੰ ਜਲਦੀ ਹੱਲ ਕਰਾਂਗੇ ਪਰ ਹਾਲੇ ਤੱਕ ਸਾਨੂੰ ਕੋਈ ਨਤੀਜਾ ਉਹਦਾ ਨਹੀਂ ਮਿਲਿਆ ਅਤੇ ਕੱਲ੍ਹ ਮੀਟਿੰਗ ਦੇ ਵਿੱਚ ਵੀ ਨਤੀਜੇ ਦਾ ਕੋਈ ਹੱਲ ਨਹੀਂ ਸਾਨੂੰ ਦਿਸਿਆ ਇਸ ਕਰਕੇ ਸਾਡਾ ਜਿਹੜਾ ਇਹ ਧਰਨਾ ਪੂਰਾ ਜਾਰੀ ਰਿਹਾ ਜੀ ਅਗਲਾ ਪ੍ਰਦਰਸ਼ਨ ਕਿਸ ਤਰ੍ਹਾਂ ਦਾ ਹੋਊਗਾ ਜੀ ਨੈਕਸਟ ਸਾਡਾ ਜਿੱਦਾਂ ਵੀ ਸਾਨੂੰ ਸਟੇਟ ਬਾਡੀ ਹੁਕਮ ਕਰੇਗੀ ਨੈਕਸਟ ਹੋ ਸਕਦਾ ਅਸੀਂ ਸਾਨੂੰ ਚੰਡੀਗੜ੍ਹ ਹਾਈਵੇ ਜਾਮ ਕਰਨਾ ਪਵੇ ਤਾਂ ਅਸੀਂ ਉੱਥੇ ਜਾ ਕੇ ਵੀ ਹਾਈਵੇ ਜਾਮ ਕਰਾਂਗੇ ਜੇ ਤੁਸੀਂ ਚਾਹੁੰਦੇ ਹੋ ਕਿ ਹਰ ਤਰ੍ਹਾਂ ਦੀ ਖਬਰ ਤੁਹਾਡੇ ਤੱਕ ਪਹੁੰਚੇ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਘੰਟੀ ਨੂੰ ਆਲ 'ਤੇ ਕਰੋ